ਦ ਹਰਪ੍ਰੀਤ ਸਿੰਘ ਸ਼ੋਅ ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ। ਮੈਂ ਤੁਹਾਡਾ ਹੋਸਟ ਹਰਪ੍ਰੀਤ ਸਿੰਘ ਸਰੀ, ਬ੍ਰਿਟਿਸ਼ ਕੋਲੰਬੀਆ, ਕੈਨੇਡਾ ਤੋਂ। ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ੇ 'ਤੇ ਗੱਲਬਾਤ ਕਰਨ ਜਾ ਰਹੇ ਹਾਂ ਅਤੇ ਮੇਰਾ ਸਾਥ ਦੇਣਗੇ ਡਿੰਪਲ ਜੀ, ਜਿਹੜੇ ਕਿ ਸਾਡੇ RTT ਦੇ ਥੈਰੇਪਿਸਟ ਹੈਗੇ ਨੇ। ਜ਼ਿੰਦਗੀ ਦੇ ਵਿੱਚ ਨੈਗੇਟਿਵ ਥਿੰਕਿੰਗ ਜੋ ਹੈ ਇਹ ਬਹੁਤ ਜ਼ਿਆਦਾ ਪ੍ਰਭਾਵ ਸਾਡੇ ਜੀਵਨ 'ਤੇ ਪਾਉਂਦੀ ਹੈਗੀ ਹੈ। ਆਮ ਤੌਰ ਦੇ ਉੱਤੇ ਅਸੀਂ ਇੰਟਾਈਸ ਵੀ ਹੁੰਦੇ ਹਾਂ ਟੂਵਰਡਸ ਨੈਗੇਟਿਵਿਟੀ, ਬਟ ਇਹ ਜੋ ਨੈਗੇਟਿਵ ਥਿੰਕਿੰਗ ਸਾਡੇ ਉੱਤੇ ਇੰਪੈਕਟ ਪਾ ਰਹੀ ਹੈ, ਇਸ ਦਾ ਕੀ ਅਸਰ ਪੈ ਰਿਹਾ, ਕੀ ਨੁਕਸਾਨ ਹੋ ਰਿਹਾ ਹੈ, ਇਸ ਸੰਬੰਧ ਵਿੱਚ ਅੱਜ ਅਸੀਂ ਗੱਲਬਾਤ ਕਰਾਂਗੇ ਅਤੇ ਕਿਸ ਤਰ੍ਹਾਂ ਅਸੀਂ ਇਸ ਨੂੰ ਕਾਊਂਟਰ ਕਰਨਾ ਹੈਗਾ। ਅਸੀਂ ਬਹੁਤ ਵਾਰੀ ਸੁਣਦੇ ਹਾਂ ਜੀ, ਪੋਜ਼ੀਟਿਵ ਰਿਹਾ ਕਰੋ, ਪੋਜ਼ੀਟਿਵ ਸੋਚਿਆ ਕਰੋ, ਪਰ ਕਿਉਂ ਇਹ ਪੋਜ਼ਿਟਿਵਿਟੀ ਜੋ ਹੈ ਇਹ ਅਸੀਂ ਅਪਣਾਉਣੀ ਹੈ ਅਤੇ ਇਸ ਨਾਲ ਸਾਡਾ ਇਹ ਜਿਹੜਾ ਨੈਗੇਟਿਵ ਇੱਕ ਬਿਹੇਵੀਅਰ ਹੈ ਇਸ ਨੂੰ ਸੱਟ ਵੱਜ ਸਕਦੀ ਹੈ। ਇਹਨਾਂ ਇਸ਼ੂਜ਼ 'ਤੇ ਅਸੀਂ ਗੱਲਬਾਤ ਕਰਾਂਗੇ। ਸੋ ਲੈਟਸ ਵੈਲਕਮ ਡਿੰਪਲ ਜੀ ਐਂਡ ਕੰਟੀਨਿਊ ਵਿਦ ਦ ਡਿਸਕਸ਼ਨ। ਡਿੰਪਲ ਜੀ, ਜੀ ਆਇਆਂ ਨੂੰ, ਵੈਲਕਮ ਟੂ ਦ ਪ੍ਰੋਗਰਾਮ। Thank you, Harpreet ji. Thank you so much for having me once again at your show. ਥੈਂਕ ਯੂ ਜੀ, ਇਟਸ ਅ ਪਲੇਜ਼ਰ ਹੈਵਿੰਗ ਯੂ। ਸੋ ਡਿੰਪਲ, ਗੱਲਬਾਤ ਕਰੀਏ ਕਿ ਜ਼ਿੰਦਗੀ ਆਮ ਤੌਰ 'ਤੇ ਜੇ ਤੁਸੀਂ ਦੇਖਦੇ ਆ ਜੀ ਕਿ ਉਹਦੇ ਵਿੱਚ ਹਮੇਸ਼ਾ ਹੀ ਅਸੀਂ ਇੰਟਾਈਸ ਹੋ ਜਾਂਦੇ ਟੂਵਰਡਸ ਨੈਗੇਟਿਵਿਟੀ। ਨੈਗੇਟਿਵ ਬੜੀ ਛੇਤੀ ਅਟਰੈਕਟ ਕਰਦਾ ਹੈ ਇਨਸਾਨ ਨੂੰ। ਅੱਜ ਜੀਵਨ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਨੇ, ਲੋਕ ਟੈਂਸ ਹੈਗੇ ਨੇ, ਪਰੇਸ਼ਾਨ ਹੈਗੇ ਨੇ, ਪਰ ਮਾਈਂਡ ਜਿਹੜਾ ਹੈਗਾ ਸਾਨੂੰ ਪਤਾ ਹੋਣ ਦੇ ਬਾਵਜੂਦ ਵੀ ਕਿ ਜੀ ਇਹ ਠੀਕ ਨਹੀਂ, ਉਸ ਦੇ ਬਾਵਜੂਦ ਅਸੀਂ ਅਟਰੈਕਟ ਹੋ ਜਾਂਦੇ ਟੂਵਰਡਸ ਨੈਗੇਟਿਵਿਟੀ। ਸੋ ਤੁਹਾਨੂੰ ਇਹ ਥੋੜ੍ਹਾ ਜਿਹਾ ਦੱਸੋ ਕਿ ਕੀ ਕਾਰਨ ਹੈ ਇਹਦਾ ਅਤੇ ਕਿਸ ਤਰੀਕੇ ਨਾਲ ਨੈਗੇਟਿਵ ਥਿੰਕਿੰਗ ਦਾ ਸਾਡੇ ਸਰੀਰ 'ਤੇ, ਸਾਡੇ ਮਾਨਸਿਕ ਤੌਰ 'ਤੇ ਮਾੜਾ ਅਸਰ ਪੈਂਦਾ ਹੈ। जी बहुत अहम टॉपिक है ਤੁਸੀਂ ਲੈ ਕੇ ਆਏ ਹੋ ਔਰ ਆਈ ਥਿੰਕ ਕਿ ਹਰ ਇੱਕ ਕੋਈ ਇਸ ਤੋਂ ਜੂਝ ਰਿਹਾ ਹੈ ਨਾ। ਸੀ ਸਾਡਾ ਮਾਈਂਡ, ਈਵਨ ਸਾਇੰਸ ਵੀ, ਸਟੱਡੀਜ਼ ਵੀ ਦੱਸਦੇ ਕਿ 80% ਜੋ ਸਾਡੇ ਮਨ ਦੇ ਵਿੱਚ ਹੋ ਰਿਹਾ ਆ ਜਾਂ ਅਸੀਂ ਸੋਚਦੇ ਹਾਂ ਉਹ ਨੈਗੇਟਿਵ ਹੀ ਹੁੰਦਾ ਆ ਔਰ ਅਸੀਂ ਜਾਂ ਤਾਂ ਉਹਦੇ ਤੇ ਫੋਕਸ ਜ਼ਿਆਦਾ ਦਿੰਦੇ ਹਾਂ ਕਿਉਂਕਿ ਬੇਸਡ ਔਨ ਸਾਡੀ ਐਕਸਪੀਰੀਅੰਸਿਸ ਤੇ ਬੇਸਡ ਔਨ ਜੋ ਵੀ ਸਾਡੀ ਜ਼ਿੰਦਗੀ ਦੇ ਵਿੱਚ ਹੋਇਆ ਹੈਗਾ ਆ, ਜ਼ਿਆਦਾਤਰ ਸਾਡੀ ਫੋਕਸ ਉੱਤੇ ਹੀ ਜਾਂਦੀ ਕਿ ਕੀ ਗਲਤ ਹੋ ਰਿਹਾ ਆ ਔਰ ਜੋ ਸਾਡੇ ਮੁਤਾਬਿਕ ਨਹੀਂ ਹੋ ਰਿਹਾ। ਨੈਚੁਰਲੀ ਉਹਦਾ ਪ੍ਰਭਾਵ ਸਾਡੇ ਤੇ ਨੈਗੇਟਿਵ ਪੈਂਦਾ ਹੈਗਾ ਹੈ ਔਰ ਬਿਕਾਜ਼ ਵੀ ਆਰ ਨੈਚੁਰਲੀ ਇਨ ਟਿਊਨ ਟੂ ਫੀਲ ਹੈਪੀ ਔਰ ਫੀਲ ਜੋਏ, ਜੋ ਵੀ ਸਾਨੂੰ ਸਹੀ ਨਹੀਂ ਲੱਗਦਾ ਅਸੀਂ ਉਸਨੂੰ ਠੀਕ ਕਰਨਾ ਚਾਹੁੰਦੇ ਹਾਂ, ਅਸੀਂ ਚੰਗਾ ਮਹਿਸੂਸ ਕਰਨਾ ਚਾਹੁੰਦੇ ਹਾਂ। We want to be happy and feel joyful. So naturally, ਜੋ ਗਲਤ ਹੋ ਰਿਹਾ ਹੈ, ਜੋ ਸਹੀ ਨਹੀਂ ਹੋ ਰਿਹਾ, ਅਸੀਂ ਤੇ ਹੀ ਜ਼ਿਆਦਾ ਧਿਆਨ। ਸੋ ਅਗੇਨ ਜਿਹੜੀ ਤੁਸੀਂ ਇਹ ਗੱਲ ਕਹੀ ਬਹੁਤ ਇੰਪੋਰਟੈਂਟ ਹੈਗੀ ਹੈ ਕਿ ਅਸੀਂ ਪ੍ਰਭਾਵਿਤ ਹੋ ਜਾਂਦੇ ਹਾਂ, ਅਸੀਂ ਸਾਡੇ ਦਿਮਾਗ ਜਿਹੜਾ ਹੈਗਾ ਉਹਦੀ ਫੰਕਸ਼ਨਿੰਗ, ਕਿਉਂਕਿ ਤੁਸੀਂ ਇੱਕ RTT ਥੈਰੇਪਿਸਟ ਹੈਗੇ ਹੋ, ਸੋ ਉਹਦੇ ਸਾਨੂੰ ਦੱਸੋ ਕਿ ਕਿਉਂਕਿ ਮਾਈਂਡ ਜਿਹੜਾ ਹੈਗਾ ਪੋਜ਼ੀਟਿਵ ਨੈਗੇਟਿਵ ਜੋ ਤੁਸੀਂ ਫੀਡ ਕਰਨਾ ਉਸੇ ਚੀਜ਼ ਨੂੰ ਉਸਨੇ ਅਡੋਪਟ ਕਰੀ ਜਾਣਾ ਹੈ। ਪਰ ਕੀ ਕਾਰਨ ਹੈਗਾ ਕਿ ਵੀ ਆਰ ਆਲਵੇਜ਼ ਕਾਈਂਡ ਆਫ ਕ੍ਰਿਬਿੰਗ ਐਂਡ ਸੀਇੰਗ ਦ ਹਾਫ ਗਲਾਸ ਐਮਟੀ ਐਜ਼ ਕੰਪੇਅਰ ਟੂ ਦ ਹਾਫ ਗਲਾਸ ਫੁੱਲ? ਉਹਦੇ ਵਿੱਚ ਕੀ ਤੁਹਾਡੀ ਜਿਹੜੀ ਰਿਸਰਚ ਹੈ ਉਹ ਕੀ ਦੱਸਦੀ ਹੈਗੀ ਕਿ ਕਿਉਂ ਇਹ ਚੀਜ਼ਾਂ ਇਸ ਪਾਸੇ ਨੂੰ ਸਾਡਾ ਮਾਈਂਡ ਜਿਹੜਾ ਉਹ ਖਿੱਚਿਆ ਜਾਂਦਾ ਹੈਗਾ? ਜੀ ਸੀ ਜ਼ਿਆਦਾਤਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਜੋ ਵੀ ਕਰਦੇ ਹਾਂ ਉਹ ਇੱਕ ਆਟੋ ਪਾਇਲਟ ਤੇ ਕਰਦੇ ਹਾਂ। ਇੱਕ ਤਰ੍ਹਾਂ ਅਸੀਂ ਕਹਿ ਲਓ ਕਿ ਅੱਧੀ ਨੀਂਦ ਦੇ ਵਿੱਚ ਸੁੱਤੇ ਪਏ ਅਸੀਂ ਜੋ ਵੀ ਕਰਦੇ ਹਾਂ ਆਪਣੀ ਰੂਟੀਨ ਬੇਸ ਤੇ ਕਰਦੇ ਹਾਂ ਨਾ। ਔਰ ਉਹ ਜਿਹੜੀ ਕੰਟਰੋਲ ਰੂਟੀਨ ਬੇਸ ਚੱਲ ਰਹੀ ਆ, ਇਟਸ ਲੈਡ ਬਾਈ ਆਰ ਸਬਕੌਂਸ਼ੀਅਸ ਮਾਈਂਡ। ਇੱਕ ਤਾਂ ਅਸੀਂ ਰਿਐਲਿਟੀ ਦੇ ਵਿੱਚ ਜੋ ਅਵੇਅਰਨੈਸ ਦੇ ਨਾਲ ਕਰਦੇ ਹਾਂ, ਵੀ ਡੋਂਟ, ਉਹ ਜਿਹੜਾ ਪਾਰਟ ਸਾਡਾ ਮਾਈਂਡ ਦਾ ਹੈਗਾ ਆ, it's more taken by the subconscious mind. And subconscious mind, again, it controls 97% of our thoughts, our decisions, ਜੋ ਵੀ ਅਸੀਂ ਦਿਨ ਦੇ ਵਿੱਚ ਕਰਦੇ ਹਾਂ। ਕੋਈ ਵੀ ਛੋਟੀ ਤੋਂ ਵੱਡੀ ਇੰਪੋਰਟੈਂਟ ਅਸੀਂ ਡਿਸੀਜਨ ਵੀ ਲੈਂਦੇ ਹੈਗੇ ਆ, that is controlled by all of our experiences, past experiences, ਦੀ ਜਿਹੜੇ imprint ਹੁੰਦੇ ਆ ਸਾਡੇ subconscious mind ਦੇ ਵਿੱਚ, ਉਹਦੇ ਨਾਲੋਂ। ਤਾਂ ਹੀ ਤਾਂ ਕਹਿੰਦੇ ਨੇ ਕਿ ਜਿੰਨਾ ਤੁਸੀਂ mindfulness ਦੇ ਨਾਲ ਆਪਣੇ ਰੋਜ਼ ਦਿਨਚਰਿਆ ਦੀ ਰੂਟੀਨ ਕਰਦੇ ਹੈਗੇ ਹੋ, to be in the present is where you would be able, ਤੁਸੀਂ ਜੋ ਅਲਾਈਨਮੈਂਟ ਦੇ ਨਾਲ ਆਪਣੇ ਹੁਣ ਤੇ ਕਰੋਗੇ ਉਹਦਾ ਪ੍ਰਭਾਵ ਤੁਹਾਡੀ ਜ਼ਿੰਦਗੀ 'ਚ ਜ਼ਿਆਦਾ ਪਏਗਾ। ਪਰ ਅਕਸਰ we're not able to do that because ਅਸੀਂ aware ਨਹੀਂ ਹੈਗੇ। ਜੋ ਵੀ ਸਾਡੇ ਪੈਟਰਨਸ ਹੈਗੇ ਨੇ, ਅਸੀਂ ਉਹਨਾਂ ਨੂੰ we don't stop and pause and question ਕਿ why are we having the same
experience with different people and different situations? And why are we achieving the same results with different people and different situations? And that is because our subconscious mind ਦੇ ਵਿੱਚ ਜੋ ਵੀ ਐਕਸਪੀਰੀਅੰਸ ਹੈ ਆਲਰੇਡੀ ਬਚਪਨ ਤੋਂ ਜਿਹੜੀ ਸਾਡੀ ਕੰਡੀਸ਼ਨਿੰਗ ਹੈਗੀ ਆ ਅਸੀਂ ਉਸ ਉੱਥੇ ਹੀ ਆਟੋ ਪਾਇਲਟ ਤੇ ਚੱਲ ਰਾਈਟ ਸੋ ਕੰਡੀਸ਼ਨਿੰਗ ਜਿਹੜੀ ਹੈਗੀ ਜੀ ਉਹ ਸਬਕੌਂਸ਼ੀਅਸ ਵਿੱਚ ਜਾ ਕੇ ਸੈਟਲ ਹੋਈ ਜਾ ਰਹੀ ਹੈ ਅਤੇ ਅਸੀਂ ਆਟੋ ਪਾਇਲਟ ਦੇ ਉੱਤੇ ਹਰ ਚੀਜ਼ ਕਰਦੇ ਰਹਿੰਦੇ ਪਰ ਸਾਨੂੰ ਪਤਾ ਨਹੀਂ ਲੱਗਦਾ ਪਰ ਤੁਸੀਂ ਜਿਸ ਤਰ੍ਹਾਂ ਗੱਲ ਕਹੀ ਕਿ ਬੀ ਇਨ ਦ ਪ੍ਰੈਜ਼ੈਂਟ ਯਾ ਪਲੀਜ਼ No, एक और चीज ऐड ऑन I wanted to do was that कि ਜਿਹੜੀ conditioning ਹੈਗੀ ਉਹ ਅਸੀਂ ਆਪਣੀ identity ਬਣਾ ਲੈਂਦੇ ਹਾਂ. We become that part and we hold that part of us so near and dear to us because of storyline comfort zone ਬਣ ਜਾਂਦੀ ਹੈ. ਔਰ ਜਦੋਂ ਕੋਈ ਵੀ ਚੀਜ਼ comfort zone ਬਣਦੀ ਹੈ so familiar to you ਕਿ ਉਹ ਤੋਂ ਕੁਝ ਵੀ ਅਲੱਗ ਕਰਨਾ it's fearful. तो थोड़ा जा थानू there's not that comfort zone that you have. So there's a lot of insecurities, doubts, fears that develop ho jande hain na, and which leads to again the self-negative talk. And जिथे ਅਸੀਂ positive ਤੇ ਘੱਟ focus ਕਰ ਸਕਦੇ ਹਾਂ. Right. Okay, interesting. ਸੋ ਹੁਣ ਇਹ ਜਿਹੜੇ ਪੈਟਰਨਸ ਬਣ ਚੁੱਕੇ ਨੇ ਜੀ ਇੱਕ ਉਸ ਵੇਵ ਲੈਂਥ ਵਿੱਚ ਅਸੀਂ ਫਸੇ ਹੋਏ ਹਾਂ ਜਿਹਦੇ 'ਚ ਕਿ ਅਸੀਂ ਹਰ ਇੱਕ ਚੀਜ਼ ਜਿਹੜੀ ਹੈ ਨੈਗੇਟਿਵ ਸਾਡੇ 'ਤੇ ਪ੍ਰਭਾਵ ਪਾਈ ਜਾ ਰਹੀ ਹੈ ਪਰ ਅਸੀਂ ਸਮਝ ਨਹੀਂ ਰਹੇ ਇਸ ਦਾ ਨੁਕਸਾਨ ਕੀ ਹੋ ਰਿਹਾ ਸਾਨੂੰ ਐਂਡ ਅੱਜ ਰਿਸਰਚ ਵੀ ਇਹ ਪੁਆਇੰਟ ਆਊਟ ਕਰਦੀ ਹੈ ਕਿ ਮਾਨਸਿਕ ਤੌਰ 'ਤੇ ਇਨਸਾਨ ਬਹੁਤ ਜ਼ਿਆਦਾ ਕਮਜ਼ੋਰ ਹੁੰਦਾ ਜਾ ਰਿਹਾ ਹੈਗਾ ਐਂਡ ਵੀ ਆਰ ਨਾਟ ਸਟਰੋਂਗ ਮੈਂਟਲੀ ਐਜ਼ ਵੈਲ ਐਜ਼ ਫਿਜ਼ੀਕਲੀ ਤਾਂ ਆਫਕੋਰਸ ਸਾਡਾ ਇੰਪੈਕਟ ਪੈਣਾ ਹੀ ਪੈਣਾ ਇਸ ਚੀਜ਼ ਦਾ ਪਰ ਇਹ ਪੈਟਰਨ ਜਿਹੜੇ ਸੈੱਟ ਹੋ ਚੁੱਕੇ ਨੇ ਆਟੋ ਪਾਇਲਟ 'ਤੇ ਅਸੀਂ ਜਾ ਚੁੱਕੇ ਹੈਗੇ ਹਾਂ ਕੀ ਇਹ ਰਿਵਰਸ ਵੀ ਹੋ ਸਕਦੇ ਹੈਗੇ ਨੇ ਕਿਉਂਕਿ ਬਚਪਨ ਤੋਂ ਹੁਣ ਤੱਕ এনवायरमेंट ਕੰਡੀਸ਼ਨਿੰਗ ਇਹ ਸਾਰੀ ਚੀਜ਼ਾਂ ਦਾ ਸਾਡੇ 'ਤੇ ਅਸਰ ਪੈ ਚੁੱਕਿਆ ਹੈਗਾ ਪਰ ਜੇਕਰ ਅੱਜ ਅਸੀਂ ਕਹੀਏ ਕਿ ਇਸ ਨੂੰ ਅਸੀਂ ਛੱਡ ਕੇ ਅਸੀਂ ਇੱਕ ਨਵੀਂ ਜ਼ਿੰਦਗੀ ਜਿਉਣਾ ਚਾਹੁੰਦੇ ਹਾਂ ਉਹਦੇ ਵਾਸਤੇ ਕੀ ਕੁਝ ਕੀਤਾ ਜਾ ਸਕਦਾ ਹੈ ਜੀ ਇਹ ਤੁਹਾਡੇ ਤੋਂ ਜਾਣਕਾਰੀ ਲਾਂਗੇ ਜੀ ਲੇਕਿਨ ਸਮਾਂ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਦਾ ਸੋ ਬ੍ਰੇਕ ਲੈਂਦੇ ਹਾਂ ਡਿੰਪਲ ਜੀ ਵਾਪਸ ਆ ਕੇ ਤੁਹਾਡੇ ਤੋਂ ਇਸੀ ਵਿਸ਼ੇ ਦੇ ਉੱਤੇ ਕਿ ਕਿਸ ਤਰੀਕੇ ਨਾਲ ਅਸੀਂ ਪਹਿਲਾਂ ਤਾਂ ਰਿਅਲਾਈਜ਼ ਕਰਨਾ ਹੈ ਕਿ ਜੀ ਅਸੀਂ ਇਹ ਪੈਟਰਨ ਜੋ ਹੈ ਇਸ ਨੂੰ ਅਸੀਂ ਤੋੜਨਾ ਹੈ ਜਿਹੜਾ ਕਿਹੜਾ ਅਸੀਂ ਜਿਹਦੇ 'ਚ ਫਸੇ ਪਏ ਹਾਂ ਅਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਅਸੀਂ ਕੁਝ ਨਵੀਆਂ ਕੰਡੀਸ਼ਨਿੰਗਸ ਲੈ ਕੇ ਆਪਣੇ ਆਪ ਨੂੰ ਠੀਕ ਕਰਨਾ ਹੈ ਇਹਦੇ ਬਾਰੇ ਗੱਲ ਕਰਦੇ ਹਾਂ ਹਰ ਰੰਗ ਹੈ ਸਾਡੇ ਕੋਲ ਹਰ ਮਾਡਲ ਹਰ ਇੱਕ ਦੀ ਆਪਣੀ ਵੱਖਰੀ ਪਹਿਚਾਣ ਅਸੀਂ ਇੱਕ ਪਰਿਵਾਰ ਹਾਂ ਸਾਡਾ ਕਰਮ ਹੈ ਅੱਗੇ ਵਧਾਉਣਾ ਸਫ਼ਰ ਨੂੰ ਸੌਖਾ ਬਣਾਉਣਾ ਬਸੰਤ ਮੋਟਰਸ ਤੁਹਾਡੇ ਨਾਲ ਤੁਹਾਡੇ ਕਰਕੇ है जुल्म ढाने का अंदाज भी कितना हंसी हमारी जान पर बनाई है जब जब उसने अंगड़ाई ली कभी खामोश रहते हैं कभी शोर होता है मोहब्बत में शरारत का मजा कुछ और होता है दिल को जज्बात का तोहफा खामोशियों को बात का तोहफा खूबसूरती में जड़ी नजाकत अदाओं की चांद से मुखड़े को चांद सा तोहफा भारत ज्वेलर्स सच्चे प्यार की चमक जैसा फाइल बिजनेस सेंटर सरी ਕੀ ਤੁਸੀਂ ਸਰੀ ਡੈਲਟਾ ਰਿਚਮੰਡ ਐਬਸਫੋਰਡ ਜਾਂ ਵੈਂਕੂਵਰ ਵਿੱਚ ਨਵਾਂ ਘਰ ਬਣਾਉਣ ਬਾਰੇ ਸੋਚ ਰਹੇ ਹੋ ਜਾਂ ਫਿਰ ਪੁਰਾਣੇ ਘਰ ਨੂੰ ਰੈਨੋਵੇਟ ਕਰਨਾ ਚਾਹੁੰਦੇ ਹੋ ਤੁਹਾਨੂੰ ਲੋੜ ਹੈ ਇੱਕ ਤਜਰਬੇਕਾਰ ਬਿਲਡਰ ਇੱਕ ਕ੍ਰੀਏਟਿਵ ਇੰਟੀਰੀਅਰ ਡਿਜ਼ਾਈਨਰ ਦੀ ਜੋ ਤੁਹਾਨੂੰ ਸਹੀ ਤਰ੍ਹਾਂ ਗਾਈਡ ਕਰ ਸਕਣ ਤੇ ਤੁਹਾਡੇ ਸੁਪਨੇ ਦੇ ਘਰ ਨੂੰ ਉਸਾਰ ਸਕਣ ਅੱਜ ਹੀ ਕਾਲ ਕਰੋ ਹਰਪ੍ਰੀਤ ਜਾਂ ਸੰਦੀਪ 6048259295 ਉੱਤੇ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਇਸ ਪ੍ਰੋਗਰਾਮ ਵਿੱਚ ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਹੈ AMC ਇੰਸ਼ੋਰੈਂਸ ਦੇ ਸਹਿਯੋਗ ਦੇ ਨਾਲ ਹੋਮ ਆਟੋ ਟਰੈਵਲ ਬਿਜ਼ਨਸ ਲਾਈਫ ਜਾਂ ਰਿਕ੍ਰੀਏਸ਼ਨਲ ਇੰਸ਼ੋਰੈਂਸ ਲੈਣ ਦੀ ਸੋਚ ਰਹੇ ਹੋ ਤਾਂ ਇਹਨਾਂ ਦੀਆਂ 9 ਬ੍ਰਾਂਚਿਸ ਨੇ ਲੋਅਰ ਮੇਨਲੈਂਡ ਵਿੱਚ ਜੋ ਕਿ ਹਫ਼ਤੇ ਦੇ 7 ਦਿਨ ਖੁੱਲ੍ਹੀਆਂ ਰਹਿੰਦੀਆਂ ਨੇ ਸਵੇਰੇ 9 ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ फ़ोन नंबर है 604 507 6666 604 507 6666 ਸਾਡੇ ਦੂਸਰੇ ਸਹਿਯੋਗੀ ਹਨ ਅਗਨੀਹੋਤਰੀ ਇਮੀਗ੍ਰੇਸ਼ਨ ਟੈਂਪਰੇਰੀ ਸਟੇਟਸ PR ਨਵੇਂ ਹੋ ਕੈਨੇਡਾ ਵਿੱਚ ਕੈਨੇਡਾ ਆਉਣਾ ਚਾਹੁੰਦੇ ਹੋ ਜਾਂ ਕੈਨੇਡਾ ਪ੍ਰਤੀ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਇਮੀਗ੍ਰੇਸ਼ਨ ਸੰਬੰਧੀ ਤਾਂ ਤੁਸੀਂ ਸੰਪਰਕ ਕਰੋ ਨੀਰਾ ਅਗਨੀਹੋਤਰੀ ਨਾਲ 2006 ਤੋਂ ਸਰਟੀਫਾਈਡ ਇਮੀਗ੍ਰੇਸ਼ਨ ਕੰਸਲਟੈਂਟ ਵਜੋਂ ਇਹ ਕੰਮ ਕਰ ਰਹੇ ਨੇ ਤੁਹਾਨੂੰ ਓਨੈਸਟ ਤੇ ਰਿਲਾਇਬਲ ਇਨਫੋਰਮੇਸ਼ਨ ਦੇਣ ਦਾ ਵਾਅਦਾ ਕਰਦੇ ਨੇ ਔਰ ਜਾਣਕਾਰੀ ਲਈ ਕਾਲ ਕਰੋ 6045972284 604 597 2284 ਸੋ ਅੱਜ ਦੇ ਇਸ ਪ੍ਰੋਗਰਾਮ ਵਿੱਚ ਮੇਰਾ ਸਾਥ ਦੇ ਰਹੇ ਨੇ ਡਿੰਪਲ ਰਿਆਤ ਜੀ ਜਿਹੜੇ ਕਿ ਇੱਕ RTT ਦੇ ਥੈਰੇਪਿਸਟ ਨੇ ਮਾਫੀ ਚਾਹੁੰਦਾ ਅਤੇ ਗੱਲਬਾਤ ਚੱਲ ਰਹੀ ਹੈ ਕਿ ਕਿਵੇਂ ਨੈਗੇਟਿਵ ਇੰਪੈਕਟ ਥਿੰਕਿੰਗ ਜਿਹੜਾ ਸਾਡੇ 'ਤੇ ਪਾ ਰਹੀ ਹੈਗੀ ਹੈ ਅਤੇ ਉਸ ਸੰਬੰਧ ਵਿੱਚ ਆਓ ਮੁੜ ਤੋਂ ਉਹਨਾਂ ਨੂੰ ਔਨ ਏਅਰ 'ਤੇ ਲੈ ਕੇ ਗੱਲਬਾਤ ਕਰੀਏ
ਸੋ ਡਿੰਪਲ ਜੀ, ਜੋ ਬ੍ਰੇਕ ਤੋਂ ਪਹਿਲਾਂ ਗੱਲ ਚੱਲ ਰਹੀ ਸੀ ਕਿ ਇਹ ਪੈਟਰਨ ਸੈੱਟ ਹੋ ਚੁੱਕਿਆ ਸਾਡੇ ਵਿੱਚ, and it is not just because of one day, it's a conditioning that has happened since we were children, the environment we grew, the persons we came in contact with, everything has had an impact. And ਉਸ ਤੋਂ ਇਲਾਵਾ ਅੱਜ ਸੋਸ਼ਲ ਮੀਡੀਆ ਦਾ ਬਹੁਤ ਵੱਡਾ ਪ੍ਰਭਾਵ ਸਾਡੇ ਤੇ ਪੈਂਦਾ ਹੈਗਾ। ਸੋ ਪਹਿਲਾਂ ਤਾਂ ਕਿਵੇਂ ਰੈਕਗਨਾਈਜ਼ ਕੀਤਾ ਜਾਏ ਕਿ ਕਿਉਂਕਿ ਕੋਈ ਇਨਸਾਨ ਮੰਨਣ ਨੂੰ ਤਿਆਰ ਨਹੀਂ ਹੁੰਦਾ ਹੈਗਾ ਕਿ ਜੀ ਮੈਂ ਨੈਗੇਟਿਵ ਸੋਚਦਾ, ਐਵਰੀਬਡੀ ਸੇਜ਼ ਨਹੀਂ ਮੈਂ ਤਾਂ ਸਭ ਕੁਝ ਠੀਕ ਕਰ ਰਿਹਾ ਹੈਗਾ, ਪਰ ਪਹਿਲਾਂ ਕਿਵੇਂ ਰੈਕਗਨਾਈਜ਼ ਕੀਤਾ ਜਾਏ, ਉਸ ਨੂੰ ਅਸੈਪਟ ਕਰਕੇ ਕਿਵੇਂ ਉਸ 'ਤੇ ਕੰਮ ਕੀਤਾ ਜਾਏ, ਇਹਦੇ ਮੁਤਲਕ ਸਾਨੂੰ ਵਿਸਥਾਰ ਵਿੱਚ ਦੱਸੋ। question. ਜੇ ਤਾਂ ਤੁਸੀਂ perfectionism ਦੇ ਵਿੱਚ ਜੇ ਤੁਹਾਨੂੰ ਲੱਗਦਾ ਹੈ ਕਿ nothing is really good enough or ਤੁਸੀਂ good enough ਨਹੀਂ ਹੈਗੇ or ਜਾਂ ਇਹ good enough ਨਹੀਂ or it's not a great work, that means ਕਿ ਉਹਦੇ ਪਿੱਛੇ ਤੁਹਾਡੀ ਕੋਈ ਨਾ ਕੋਈ self doubt ਦੀ ਲੜੀ ਜਿਹੜੀ ਹੈਗੀ ਆ ਉਹ self negative thoughts ਨੂੰ ਤੁਹਾਡੀ ਨੂੰ act ਕਰ ਰਹੀ ਹੈ, and that leads to limited thinking. ਜਦੋਂ ਕੋਈ ਵੀ ਸਿਚੁਏਸ਼ਨ ਤੁਸੀਂ ਸਾਹਮਣਾ ਕਰਨਾ ਹੈਗਾ ਆ ਕਿ ਤੁਸੀਂ ਪੂਰੀ ਆਪਣੀ ਬ੍ਰੌਡ ਮਾਈਂਡਸੈਟ ਤੇ ਲਓ, ਮੀਨਿੰਗ ਕਿ ਹਰ ਇੱਕ ਸਿਚੁਏਸ਼ਨ ਦਾ 3 ਪਹਿਲੂ ਹੁੰਦੇ ਨੇ, ਇੱਕ ਤੁਹਾਡਾ, ਇੱਕ ਦੂਸਰੇ ਦਾ ਔਰ ਇੱਕ ਜੋ ਸਿਚੁਏਸ਼ਨ ਹੈਗੀ ਆ। ਸੋ ਰੀਅਲੀ ਤੁਹਾਡਾ ਮਾਈਂਡਸੈਟ ਉਸ ਵੇਲੇ ਤੁਸੀਂ ਜਸਟ ਲਿਮਿਟਡ ਆਪਣੀ ਸੋਚ ਤੇ ਆਪਣੀ ਪਰਸਪੈਕਟਿਵ ਦੇ ਹਿਸਾਬ ਦੇ ਨਾਲ ਕਿ ਪੂਰੀ ਜਿਹੜੀ ਤੁਹਾਡੇ ਕੋਲ ਇਨਫੋਰਮੇਸ਼ਨ ਤੁਹਾਨੂੰ ਚਾਹੀਦੀ ਆ ਉਹਦੇ ਬੇਸਿਸ ਤੇ। ਦੈਨ ਫਿਜ਼ੀਕਲ ਨਾ ਜਦੋਂ ਤੁਸੀਂ ਕੁਛ ਵੀ ਵੈਸੇ ਗਰਮ ਹੋਲ ਕਰਦੇ ਪੜਦੇ ਹੋ ਉਹਦਾ ਤੁਹਾਨੂੰ ਅਸਰ ਇੰਪੈਕਟ ਉਹਦਾ ਪਤਾ ਲੱਗਦਾ ਨਾ। ਸੋ ਸਿਮਿਲਰਲੀ ਸਾਡੀ ਹਰ ਇੱਕ ਸੋਚ ਸਾਡੇ ਹਰ ਇੱਕ ਅੰਗ ਤੇ ਇੰਪੈਕਟ ਪਾਉਂਦੀ ਹੈ, ਚਾਹੇ ਉਹ ਚੰਗੀ ਹੋਵੇ ਚਾਹੇ ਨੈਗੇਟਿਵ ਹੋਵੇ। ਸੋ ਨੈਗੇਟਿਵ ਸੋਚ ਜਿਹੜੀ ਹੈਗੀ ਆ it can affect our digestive system. So if you're facing, because our hormones and biochemistry is shifted. So ਉਹਦਾ ਤੁਸੀਂ ਜ਼ਰੂਰ ਧਿਆਨ ਰੱਖੋ। And then we ਤੁਹਾਡੀ relationships ਦੇ ਵਿੱਚ ਜੀ ਕਿੱਦਾਂ ਦੀ ਤੁਹਾਡੀ ਰਿਲੇਸ਼ਨ ਤੇ ਚੱਲ ਰਹੀ ਹੈ ਨਾ, and how are you feeling, ਤੁਹਾਡੇ ਜਿਹੜੇ ਇਮੋਸ਼ਨਸ ਹੈਗੇ ਨੇ, ਤੁਹਾਡੇ ਫੀਲਿੰਗਸ ਹੈਗੇ ਨੇ, ਤੁਹਾਨੂੰ ਇੰਡੀਕੇਟਰ ਦਿੰਦੇ ਨੇ ਕਿ where you in your mental health. So ਜੇ ਤਾਂ ਤੁਸੀਂ ਖੁਸ਼ ਰਹਿੰਦੇ ਹੋ, you feel more joyful, or you're able to handle situations with a positive mindset, then that's great. But if otherwise ਜੇ ਤੁਹਾਨੂੰ anxiety ਮਹਿਸੂਸ ਹੁੰਦੀ ਹੈ, ਤੁਸੀਂ stress ਛੇਤੀ ਹੋ ਜਾਂਦੇ ਹੋ, ਤੁਹਾਨੂੰ irritation, frustration, ਤੁਸੀਂ ਜਲਦੀ ਹੋ ਜਾਂਦੇ ਹੈਗੇ ਹੋ, then that's a very good indicator that your mind is working overtime and it's on a negative loop that is constantly going to end up at a toxic mindset. ਜਿਹੜਾ ਕਿ of course ਤੁਹਾਡੀ decision makings ਨੂੰ affect ਕਰੇਗਾ। So ਜੇ ਇਹਨਾਂ ਤੋਂ ਕਿਸੇ ਦੇ ਵਿੱਚ ਵੀ ਤੁਹਾਨੂੰ ਲੱਗਦਾ ਹੈ, then you're something needs to be changed with that awareness. Okay. ਅਗੇਨ ਇਟਸ ਈਜ਼ੀਅਰ ਸੈਡ ਦੈਨ ਡਨ ਵਾਲੀ ਗੱਲ ਆ ਜਾਂਦੀ ਹੈਗੀ ਹੈ। ਬਟ ਡਿੰਪਲ ਜੀ, ਤੁਸੀਂ ਜਿਹੜੀ ਗੱਲ ਕੀਤੀ ਪ੍ਰੈਜ਼ੈਂਟ ਦੀ, ਅਸੀਂ ਹਮੇਸ਼ਾ ਹੀ ਐਂਕਸ਼ੀਅਸ ਹਾਂ ਅਬਾਊਟ ਦਾ ਫਿਊਚਰ ਐਂਡ ਰਿਗਰੈਟਿੰਗ ਅਬਾਊਟ ਦਾ ਪਾਸਟ। ਇਹ ਮੋਸਟਲੀ ਇੱਕ ਥਾਟ ਪ੍ਰੋਸੈਸ ਚੱਲਦਾ ਹੈਗਾ, ਬਿਕਾਜ਼ ਉਹ ਕੰਡੀਸ਼ਨਿੰਗ ਜਿਹੋ ਜਿਹੀ ਹੋਈ ਜਿਹਦੇ 'ਚ ਕਿ ਅਸੀਂ ਅੱਜ ਦੇ ਖਾਸ ਤੌਰ 'ਤੇ ਮਾਹੌਲ ਦੇ ਵਿੱਚ ਹਰ ਇੱਕ ਕੋਈ ਇੱਕ ਰੇਸ 'ਚ ਪਿਆ ਹੋਇਆ ਜਿੱਥੇ ਕਿ ਉਹ ਕਾਮਯਾਬ ਹੋਣਾ ਚਾਹੁੰਦਾ ਕਿਸੇ ਨਾ ਕਿਸੇ ਤਰੀਕੇ ਨਾਲ। ਤਾਂ ਉਹਦੇ ਵਿੱਚ ਗਰਾਊਂਡ ਰਿਐਲਿਟੀ ਤਾਂ ਇਹ ਤੁਸੀਂ ਕਿਹਾ ਬੀਇੰਗ ਇਨ ਦ ਪ੍ਰੈਜ਼ੈਂਟ। How can being in the present help you that you are not having a negative thinking ਜਿਹਦੇ ਨਾਲ ਕਿ ਤੁਹਾਡੇ ਸਰੀਰ ਤੇ ਤੇ ਮਾਨਸਿਕ ਤੌਰ ਤੇ ਤੁਹਾਨੂੰ ਅਸਰ ਨਹੀਂ ਪੈ ਰਿਹਾ? So how to be in the present moment? ਜੀ ਜਿੱਦਾਂ ਤੁਸੀਂ ਕਿਹਾ it's not easy and ਪਰ ਕਿਤੇ ਨਾ ਕਿਤੇ ਤਾਂ ਨਹੀਂ ਪਾਏਗੀ ਨਾ। ਜਿੱਦਾਂ ਤੁਸੀਂ ਆਪਾਂ ਸ਼ੁਰੂਆਤ ਕਰਦੇ ਹਾਂ ਹੌਲੀ ਹੌਲੀ ਜਿਹੜਾ ਮਸਲ ਹੈਗਾ ਸਾਡੇ ਬ੍ਰੇਨ ਦਾ it develops ਨਾ। ਸੋ ਪਹਿਲੀ ਸ਼ੁਰੂਆਤ ਤਾਂ ਪਹਿਲਾਂ ਤੁਸੀਂ become aware of your feelings, your emotions, and connect with your body. Usually ਜਿਹੜੀ disalignment ਹੁੰਦੀ ਆ, ਅਸੀਂ ਸੋਚਦੇ ਕੁਛ ਹੋ ਰਿਹਾ, ਅਸੀਂ ਮਹਿਸੂਸ ਕੁਛ ਹੋਰ ਕਰਦੇ ਹਾਂ, ਪਰ completely on the contrary ਕੁਛ ਹੋਰ ਨਾ। So ਆਪਣੇ ਆਪ ਦੇ ਨਾਲ in order to be being in the present, meaning ਕਿ ਆਪਣੀ ਤੁਸੀਂ connect with your different sensations in the body, what's happening, ਉਹ ਤੁਹਾਨੂੰ ਆਗਾਜ਼ ਦੇਗੀ, ਤੁਹਾਨੂੰ ਗਾਈਡ ਕਰੇਗੀ ਕਿ ਤੁਹਾਡੀ ਬਾਡੀ ਦੀ ਇਸ ਵੇਲੇ ਰਿਕੁਆਇਰਮੈਂਟ ਕੀ ਹੈਗੀ ਆ ਨਾ। ਅਗਰ ਤੁਹਾਨੂੰ ਲੈਟਸ ਸੇ ਕੋਈ ਵੀ ਬਾਡੀ ਦੇ ਵਿੱਚ ਪੇਨ
महसूस हो रही हैं any you feel different sensation in your stomach, or you're feeling knots in your stomach, or you're having a headache, ਪਹਿਲਾਂ ਤੁਸੀਂ ਉਹਨੂੰ ਉਹ ਜਿਹੜੀ ਤੁਹਾਡੀ core need ਹੈਗੀ ਆ ਉੱਤੇ ਧਿਆਨ ਦਿਓ। ਫਿਰ ਤੁਸੀਂ ਹੌਲੀ ਹੌਲੀ ਆਪਣਾ in order to clear your mind you can start doing journaling। so at least ਆ ਜਿਹੜਾ ਤੁਹਾਡਾ mental space ਹੈਗਾ ਉਹ ਤੁਸੀਂ ਖਾਲੀ ਕਰਦੇ ਆ, ਤੁਸੀਂ ਰਿਫਲੈਕਟ ਕਰਦੇ ਹੋ, ਤੁਸੀਂ ਦੇਖ ਲੀਸਟ ਦੇਖ ਸਕਦੇ ਹੋ ਕਿ ਤੁਹਾਡੀ ਸੋਚ ਜਾ ਕਿੱਥੇ ਰਹੀ ਹੈ। ਇਜ਼ ਇਟ ਇਨ ਦ ਪਾਸਟ or is it about the future? Anxieties ਜਿਹੜੀ ਹੈਗੀ ਹੈ, uncertainties ਹੈਗੀ ਹੈ, you're able to identify it, and that's very important, and give attention to those emotions and feelings as well। ਜ਼ਿਆਦਾਤਰ ਅਸੀਂ ਕੀ ਕਰਦੇ ਹਾਂ, ਅਸੀਂ ਨਜ਼ਰਅੰਦਾਜ਼ ਕਰਦੇ ਹਾਂ, ਜੇ ਅਸੀਂ ਚੰਗਾ ਨਹੀਂ ਮਹਿਸੂਸ ਕਰਦੇ, we distract ourselves by going out somewhere or eating something or watching something or picking up the phone and talking to someone। so ਉਹ ਜਿਹੜੀ ਆਊਟਲੈਟ ਹੈਗੀ ਆ, ਜਿਹੜੀ ਲੀਕੇजेस ਹੋ ਰਹੀਆਂ ਨੇ, ਉਹਨੂੰ ਤੁਸੀਂ ਬਾਹਰ ਨਹੀਂ ਬਲਕਿ ਆਪਣੇ you want to bring it home to you and begin self-care। which part of you is really crying and is bleeding and is needing your attention and your care? so holi holi jidda tusi eh steps apne towards launge by journaling, by going for walks, and jadon tusi walk te jande nature de vich, focus on what is in front of you। normally as we walk we jande hai, but either we're on the phone or either we're talking to someone else, and we overlook the beauty that is naturally given to us। so focus on what's in front of you, not what's behind you, not what's beside you, or what is way ahead of you, but what is right here। so ਜਿੰਨਾ ਤੁਸੀਂ ਆਪਣਾ ਧਿਆਨ ਆਪਣੇ ਇਹਨਾਂ ਛੋਟੀ ਜਿਹੜੀਆਂ ਮੈਂ ਟੈਕਨੀਕਸ ਥੋੜੀਆਂ ਜਿਹੀਆਂ ਸ਼ੇਅਰ ਕੀਤੀਆਂ, ਇਹਨਾਂ ਦੇ ਨਾਲ ਤੁਸੀਂ ਇੰਪਲੀਮੈਂਟ ਕਰੋਗੇ ਤੇ ਤੁਸੀਂ ਨੋਟਿਸ ਕਰਨਾ ਸ਼ੁਰੂ ਕਰੋਗੇ ਕਿ ਓਕੇ ਸੋਸ਼ਲ ਮੀਡੀਆ ਦੇ ਯੁੱਗ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕੀਤੀ, ਅੱਜ ਸਭ ਤੋਂ ਪਹਿਲਾਂ ਉੱਠਦੇ ਸਾਰ ਅਸੀਂ ਸ਼ਾਇਦ WhatsApp ਜਿਹੜਾ ਹੈ ਉਹਦੇ ਦਰਸ਼ਨ ਕਰਦੇ ਹਾਂ, ਅਤੇ ਉਹਦੇ ਵਿੱਚ ਵੀ ਅੱਜ ਬਹੁਤ ਕੁਝ ਮਟੀਰੀਅਲ ਜਿਹੜਾ ਉਹ ਟਰਾਂਸਫਰ ਹੋ ਰਿਹਾ ਹੈਗਾ, ਐਂਡ ਜ਼ਿਆਦਾਤਰ ਇਹ ਵੇਖਣ ਨੂੰ ਮਿਲਦਾ ਹੈ ਕਿ ਉਹ ਜਿਹੜਾ ਮਟੀਰੀਅਲ ਟਰਾਂਸਫਰ ਹੁੰਦਾ ਹੈ ਉਹ ਵੀ ਸਾਡੇ 'ਤੇ ਬਹੁਤ ਜ਼ਿਆਦਾ ਪ੍ਰਭਾਵ ਪਾ ਰਿਹਾ ਹੈਗਾ। ਸਰਾਊਂਡਿੰਗਸ ਤਾਂ ਜਿਹੜੀਆਂ ਹੈ ਹੀ ਹੈ ਨੇ, ਲੇਕਿਨ ਉਸ ਤੋਂ ਇਲਾਵਾ ਜੋ ਕੁਝ ਸਾਡੇ ਕੋਲ ਅਸੀਂ ਗ੍ਰੈਸਪ ਕਰ ਰਹੇ ਹਾਂ, ਜੋ ਕੁਝ ਅੰਦਰ ਇੰਜੈਸਟ ਕਰ ਰਹੇ ਹਾਂ, ਉਹ ਵੀ ਸ਼ਾਇਦ ਸਾਡੇ ਵਾਸਤੇ ਠੀਕ ਨਹੀਂ। ਕਿਤੇ ਕਿਸੇ ਦਾ ਕੋਈ ਹਾਸੋਹੀਣੀ ਚੀਜ਼ ਹੋਏ ਜਾਂ ਉਹ ਠੀਕ ਹੈ ਤੁਹਾਨੂੰ ਆਨੰਦ ਦਿੰਦੀ ਹੈ, ਲੇਕਿਨ ਜਿੱਥੇ ਆਮ ਤੌਰ 'ਤੇ ਨੈਗੇਟਿਵ ਹੀ ਫੈਲਾਈ ਜਾ ਰਹੀ ਹੈ, ਉਹ ਭਾਵੇਂ ਮੁਲਕਾਂ ਦੀ ਗੱਲ ਕਰ ਲਈਏ ਜਾਂ ਕੌਮਾਂ ਦੀ ਗੱਲ ਕਰ ਲਈਏ, ਉਹਦਾ ਵੀ ਬੜਾ ਸਾਰਾ ਅਸਰ ਪੈਂਦਾ ਹੈਗਾ। ਸੋ ਉਹਦਾ ਤੁਸੀਂ ਕੀ ਸਮਝਦੇ ਹੈਗੇ ਹੋ ਕਿ ਉਹ ਤੋਂ ਕਿਸ ਤਰ੍ਹਾਂ ਅੱਜ ਦੇ ਇਸ ਟੈਕਨੋਲੋਜੀਕਲ ਯੁੱਗ ਦੇ ਵਿੱਚ ਬਚਿਆ ਜਾ ਸਕਦਾ ਹੈ? ਕਿਉਂਕਿ ਮੇਰਾ ਇਹ ਸਮਝਣਾ ਹੈ ਡਿੰਪਲ ਜੀ ਕਿ ਉਹਦਾ ਬਹੁਤ ਜ਼ਿਆਦਾ ਪ੍ਰਭਾਵ ਸਾਡੇ 'ਤੇ ਪੈ ਰਿਹਾ, ਅਤੇ ਅਸੀਂ ਨੈਗੇਟਿਵਿਟੀ ਸਾਨੂੰ ਇਨਗਲਫ ਕਰ ਲੈਂਦੀ ਹੈ, ਨਾ ਵੀ ਚਾਹੁੰਦੇ ਹੋਏ ਅਸੀਂ ਨਾ ਵੀ ਚਾਹੀਏ ਤਾਂ। Oh, absolutely, because ਦੇਖੋ ਇੱਕ ਤਾਂ ਜ਼ਿੰਦਗੀ ਦੇ ਵਿੱਚ ਕੀ ਹੋ ਰਿਹਾ ਆ ਅਸੀਂ ਉਸ ਨੂੰ ਨਹੀਂ ਸਮਝਦੇ, ਪਰ ਅਸੀਂ ਦੁਨੀਆ ਦੀ ਜੋ ਵਿੱਚ ਹੋ ਰਿਹਾ ਆ ਉਹ ਹੋਰ ਆਪਣੇ ਉੱਪਰ ਲਾ ਲੈਂਦੇ ਆ ਫਿਕਰ ਨਾ। Technology is not the problem here. It's the unawareness of the usage individually ਜੋ ਅਸੀਂ ਕਰ ਰਹੇ ਹਾਂ। I mean, technology ਦੇ ਕਿੰਨੇ ਫਾਇਦੇ ਵੀ ਹੈਗੇ ਨੇ, but at the same time ਜੋ ਅਸੀਂ ਆਪਣੀ choose what we watch, and we choose based on where we are। so again it comes back to our selection। why are we gravitated towards negativity? What part of that fills our that curiosity of even the negative news? No, it's good to know dunya de vich ki ho reha hai, but maybe pick a different timing for it। usually what happens is it's still information going in our brain or in our mind without being filtered। so I guess it's more about, rather than filling more in, it's about decluttering and filtering, and pick the time। so ਜਦੋਂ ਤੁਸੀਂ ਸਵੇਰੇ ਜਾਂ ਰਾਤ ਨੂੰ ਸੌਣ ਤੋਂ ਪਹਿਲਾਂ ਸੌਂਦੇ ਆ, our mind, the state of mind is altered to a higher frequencies, and those frequencies are very receptive in our subconscious mind। so ਜੋ ਤੁਸੀਂ ਉਹਨਾਂ ਨੂੰ ਉਹਦੇ ਵਿੱਚ ਭਰਦੇ ਹੈਗੇ ਆ, 80% or 90% information is different like a sponge, because that is just the timing of our mindset that we're altered, we are in the altered state of different ways।
So ਜਦੋਂ ਤੁਸੀਂ let's say during the midday, in the afternoon, or time from 3 to 4, although ਜਿਹੜੇ ਸਾਡੇ receptors in your brain, it's a very lower frequency. So it's okay to watch your news or anything that you need to catch up with. Right. But it's very important to learn how our mind functions, and and start to learn what makes your thirty energy cheese that you feel more expanded, or Right. versus kiri information that not the energy is being depleted. So ਉਹ ਤੁਸੀਂ ਹੀ ਅਗਾ ਸਕਦੇ ਆ ਨਾ. Every individual is fed by ਉਹਨਾਂ ਦੀ energy is influctuated by different information. ਜਿਹੜੀ ਤੁਹਾਡੇ ਲਈ might raise your frequency, might lower my frequency, Right. just simply because we're two different individuals with different needs. So, but pay attention to the timing. ਸਵੇਰੇ ਉੱਠਣ ਸਾਰ ਔਰ ਰਾਤ ਨੂੰ ਸੌਣ ਤੋਂ ਪਹਿਲਾਂ, just sit with yourself, give yourself that time, just focusing on your either breath or on your just even the thoughts that are coming and going. Watch them, become the observer, and let them pass, versus filling and inviting more traffic in your brain. Interesting, in your very mind. nice. That's a very good word what you have used, the traffic that we are getting into our lives. ਸੜਕਾਂ ਦੇ ਉੱਤੇ ਤਾਂ ਟ੍ਰੈਫਿਕ ਦੇਖਦੇ ਹਾਂ, ਲੇਕਿਨ ਜਿਹੜੀ ਅੱਜ ਇਨਫੋਰਮੇਸ਼ਨ ਟ੍ਰੈਫਿਕ ਵੀ ਅਸੀਂ ਅਨਨੈਸੈਸਰੀ ਲਈ ਜਾ ਰਹੇ, ਅਤੇ ਤੁਸੀਂ ਟਾਈਮਿੰਗਸ ਦੀ ਗੱਲ ਕੀਤੀ। ਵਾਈਬ੍ਰੇਸ਼ਨਲ ਫਰੀਕੁਐਂਸੀ ਜੋ ਹੈ ਇਨਸਾਨ ਦੀ, ਉਹ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀ ਕਿ ਕਿਸ ਲੈਵਲ 'ਤੇ ਅਸੀਂ ਹੈਗੇ ਹਾਂ ਅਤੇ ਕਿੱਥੇ ਅਸੀਂ ਜਾਣਾ ਚਾਹੁੰਦੇ ਹਾਂ। ਇੱਕ ਛੋਟੀ ਜਿਹੀ ਬ੍ਰੇਕ ਲਾਂਗਾ ਜੀ, ਮੈਂ ਵਾਪਸ ਆ ਕੇ ਲਾਸਟ ਸੈਗਮੈਂਟ ਵਿੱਚ ਤੁਹਾਡੇ ਤੋਂ ਜਾਣਕਾਰੀ ਲਵਾਂਗੇ ਕਿ ਅਗੇਨ ਤੁਸੀਂ ਜਿਹੜਾ ਟਾਈਮਿੰਗਸ ਦਾ ਗੱਲ ਕੀਤਾ ਕਿ ਉੱਠਦੇ ਸਾਰ ਜਾਂ ਸੌਣ ਤੋਂ ਪਹਿਲਾਂ ਸਾਨੂੰ ਆਪਣੇ ਆਪ ਨੂੰ ਬੰਬਾਰਡ ਨਹੀਂ ਕਰਨਾ ਚਾਹੀਦਾ ਇਸ ਅਨਨੈਸੈਸਰੀ ਟ੍ਰੈਫਿਕ ਦੇ ਨਾਲ। ਲੇਕਿਨ ਆਮ ਤੌਰ 'ਤੇ ਅਸੀਂ ਇਹੀ ਚੀਜ਼ਾਂ ਨੂੰ ਗ੍ਰੈਸਪ ਕਰ ਰਹੇ ਹਾਂ, ਉਸ ਤੋਂ ਬਾਅਦ ਅਸੀਂ ਸੌਂ ਜਾਂਦੇ ਹਾਂ। ਜਦੋਂ ਉੱਠਦੇ ਹਾਂ ਤਦ ਵੀ ਗਰੰਪੀ ਹਾਂ, ਉਸ ਤੋਂ ਬਾਅਦ ਸਾਰਾ ਦਿਨ ਵੀ ਜਿਹੜਾ ਹੈ ਉਸੇ ਤਰੀਕੇ ਨਾਲ ਚੱਲਦਾ ਹੈ। ਸੋ ਕਿਸ ਤਰੀਕੇ ਨਾਲ ਆਪਣੀ ਵਾਈਬ੍ਰੇਸ਼ਨਲ ਫਰੀਕੁਐਂਸੀ ਨੂੰ ਅਸੀਂ ਰੇਜ਼ ਕਰਨਾ ਹੈ, ਅਤੇ ਇਹ ਨੈਗੇਟਿਵ ਥਿੰਕਿੰਗ ਜਿਹੜੀ ਹੈਗੀ ਹੈ, ਜਿਹੜਾ ਸਾਡੇ 'ਤੇ ਮਾੜਾ ਇੰਪੈਕਟ ਪੈ ਰਹੀ, ਇਸ ਤੋਂ ਅਸੀਂ ਬਚਣਾ ਹੈ। ਸੋ ਆਫਟਰ ਦ ਸ਼ਾਰਟ ਬ੍ਰੇਕ ਵਿਲ ਬੀ ਬੈਕ ਐਂਡ ਵੀਲ ਕੰਟੀਨਿਊ ਵਿਦ ਦ ਡਿਸਕਸ਼ਨ। ਐਸੀ ਥਾਂ ਹੁੰਦੀ ਹੈ ਜਿੱਥੇ ਹਰ ਕੋਈ ਆਪਣੀ ਨਿੱਜੀ ਜ਼ਿੰਦਗੀ ਦੇ ਸੁਨਹਿਰੀ ਪਲ ਯਾਦ ਰੱਖਦਾ ਹੈ। ਉਹ ਜਗ੍ਹਾ ਜਿੱਥੇ ਉਹ ਰਹਿੰਦਾ ਹੈ ਤੇ ਪਿਆਰ ਭਰਿਆ ਜੀਵਨ ਬਤੀਤ ਕਰਦਾ ਹੈ। ਇਹ ਗੱਲਾਂ ਤਾਂ ਹੀ ਪੂਰੀਆਂ ਹੁੰਦੀਆਂ ਨੇ ਜਦ ਕਿਸੇ ਜਗ੍ਹਾ ਨੂੰ ਸਜੇ ਹੋਏ ਘਰ 'ਚ ਬਦਲਿਆ ਜਾਵੇ। ਨਵੇਂ ਘਰਾਂ ਨੂੰ ਫਰੇਮਿੰਗ ਤੋਂ ਲੈ ਕੇ ਫਿਨਿਸ਼ਿੰਗ ਤੱਕ, ਡ੍ਰੇਪਰੀ, ਪੇਂਟਿੰਗਸ ਤੋਂ ਲੈ ਕੇ ਡੈਕੋਰੇਸ਼ਨ ਅਸੈਸਰੀਜ਼ ਤੱਕ, ਤੁਸੀਂ SK ਹੋਮ ਡਿਜ਼ਾਈਨਸ ਦੀਆਂ ਪ੍ਰੋਫੈਸ਼ਨਲ ਸਰਵਿਸਿਜ਼ ਲੈ ਕੇ ਆਪਣੇ ਸੁਪਨਿਆਂ ਦੇ ਘਰ ਨੂੰ ਹਕੀਕਤ 'ਚ ਬਦਲ ਸਕਦੇ ਹੋ। ਕੰਟੈਕਟ ਕਰੋ ਸੰਦੀਪ ਕੌਰ 6048259295। ਜੇ ਕਿਸੇ ਬਿਜ਼ਨਸਮੈਨ ਨੂੰ ਕੋਈ ਪਿਆਰ ਕਰਦਾ ਹੈ ਤਾਂ ਕੀ ਵਜ੍ਹਾ ਹੋ ਸਕਦੀ ਹੈ? ਸੁਖੀ ਬਾਟ ਮੋਟਰਸ ਦੇ ਓਨਰ ਸੁਖੀ ਬਾਟ ਨੂੰ ਵੇਖ ਕੇ ਇਹ ਗੱਲ ਸਮਝ ਆ ਜਾਂਦੀ ਹੈ। ਇੰਟੈਲੀਜੈਂਸ ਦਾ ਉਦਾਹਰਨ ਇਹ ਹੈ ਕਿ ਕਾਰ ਸੈਗਮੈਂਟ ਤੋਂ ਵੱਖ ਸੁਖੀ ਬਾਟ ਮੋਟਰਸ ਲੈ ਕੇ ਆਏ ਨੇ ਸਰੀ ਦਾ ਪਹਿਲਾ ਟਰੱਕ ਸੈਂਟਰ, ਜਿੱਥੇ ਤੁਹਾਡੇ ਲੋੜ ਦੇ ਹਿਸਾਬ ਨਾਲ ਤੁਹਾਨੂੰ ਲੋੜੀਂਦੇ ਟਰੱਕਸ ਬਾਰੇ ਗਾਈਡੈਂਸ ਦਿੱਤੀ ਜਾਂਦੀ ਹੈ। ਸਪੇਸ, ਮੋਡੀਫਿਕੇਸ਼ਨ ਤੇ ਫਿਊਲ ਐਫੀਸ਼ੀਐਂਸੀ ਸਭ ਨੂੰ ਧਿਆਨ ਵਿੱਚ ਰੱਖਿਆ ਜਾਂਦਾ ਹੈ। ਸੁਖੀ ਬਾਟ ਟਰੱਕ ਸੈਂਟਰ ਇਹਨਾਂ ਟਰੱਕਾਂ ਨਾਲ ਹੀ ਹੈ ਟੌਰ। ਸਵਾਗਤ ਕਰਦਾ ਹਾਂ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਦੇ ਇਸ ਪ੍ਰੋਗਰਾਮ ਵਿੱਚ। ਮੇਰਾ ਸਾਥ ਦੇ ਰਹੇ ਨੇ ਡਿੰਪਲ ਰਿਆਤ ਜੀ, ਜਿਹੜੇ ਕਿ RTT ਥੈਰੇਪਿਸਟ ਹੈਗੇ ਨੇ, ਅਤੇ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਨੈਗੇਟਿਵ ਥਿੰਕਿੰਗ ਸਾਡੇ ਜੀਵਨ 'ਤੇ ਅਸਰ ਪਾ ਰਹੀ ਹੈ, ਮਾਨਸਿਕ ਤੌਰ 'ਤੇ ਅਤੇ ਸਰੀਰਕ ਤੌਰ 'ਤੇ, ਅਤੇ ਕਿਸ ਤਰੀਕੇ ਨਾਲ ਅਸੀਂ ਕੁਝ ਸਟੈਪਸ ਲੈ ਕੇ ਆਪਣੇ ਆਪ ਨੂੰ ਬਿਹਤਰ ਬਣਾਉਣਾ ਹੈ। ਜਿਉਣਾ ਜੋ ਹੈ ਜੀ, ਹਰ ਇੱਕ ਕੋਈ ਜੀਂਦਾ ਹੈ, ਲੇਕਿਨ ਜੇਕਰ ਅਸੀਂ ਚੰਗੀ ਸੋਚ ਨੂੰ ਅਡੋਪਟ ਕਰ ਲਈਏ, ਚੰਗਾ ਇਨਵਾਇਰਨਮੈਂਟ ਕ੍ਰੀਏਟ ਕਰ ਲਈਏ, ਅਤੇ ਜੋ ਅਸੀਂ ਇੰਜੈਸਟ ਕਰ ਰਹੇ ਹਾਂ ਉਹ ਚੰਗਾ ਬਿਹਤਰ ਲੈ ਜਾਈਏ ਆਪਣੇ ਅੰਦਰ, ਤਾਂ ਡੈਫੀਨੇਟਲੀ ਸਾਡੀ ਥਾਟ ਜਿਹੜੀ ਹੈਗੀ ਹੈ ਉਹ ਕਿਸੇ ਹੋਰ ਪਾਸੇ ਨੂੰ ਜਾਏਗੀ। ਇਸੇ ਸੰਬੰਧ ਵਿੱਚ ਗੱਲਬਾਤ ਕਰ ਰਹੇ ਹਾਂ। ਸੋ ਮੁੜ ਤੋਂ ਡਿੰਪਲ ਜੀ ਨੂੰ ਸਵਾਗਤ ਕਰਦੇ ਹਾਂ ਅਤੇ ਉਹਨਾਂ ਤੋਂ ਹੋਰ ਜਾਣਕਾਰੀ ਲੈਂਦੇ ਹਾਂ। ਸੋ ਡਿੰਪਲ ਜੀ, ਬ੍ਰੇਕ ਤੋਂ ਪਹਿਲਾਂ ਜਿਹੜਾ ਮੇਰਾ ਸਵਾਲ ਸੀ ਕਿ ਵਾਈਬ੍ਰੇਸ਼ਨਲ ਫਰੀਕੁਐਂਸੀ ਦਾ ਜਿਹੜਾ ਤੁਸੀਂ ਜ਼ਿਕਰ ਕੀਤਾ, ਕਿਸ ਤਰ੍ਹਾਂ ਇਸ ਨੂੰ ਐਲੀਵੇਟ ਕਰਨਾ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਤੁਸੀਂ ਜਿਸ ਤਰੀਕੇ ਦੀ ਫਰੀਕੁਐਂਸੀ 'ਚ ਹੈਗੇ ਹੋ ਉਸੇ ਤਰੀਕੇ ਦੀ ਤੁਸੀਂ ਆਸ-ਪਾਸ ਚੀਜ਼ਾਂ ਨੂੰ ਅਟਰੈਕਟ ਕਰ ਰਹੇ ਹੋ ਆਪਣੇ ਵਾਲੇ ਪਾਸੇ, ਅਤੇ ਜੇਕਰ ਮਾੜੀ ਸੋਚ ਹੈਗੀ ਹੈ ਤਾਂ ਆਫਕੋਰਸ ਮਾੜੀ ਚੀਜ਼ਾਂ ਹੀ ਅਸੀਂ ਇੰਜੈਸਟ ਕਰ ਰਹੇ ਹਾਂ, ਪਰ ਜੇਕਰ ਅਸੀਂ ਆਪਣੀ ਫਰੀਕੁਐਂਸੀ ਨੂੰ ਬਿਹਤਰ ਕਰ ਲਈਏ ਤਾਂ ਉਸ ਨਾਲ ਬਹੁਤ ਅਸਰ ਪੈਂਦਾ ਹੈ। ਥੋੜ੍ਹਾ ਜਿਹਾ ਇਸ ਬਾਰੇ ਦੱਸੋ ਕਿ ਕਿਵੇਂ ਆਪਣੀ ਫਰੀਕੁਐਂਸੀ ਨੂੰ ਹੋਰ ਬਿਹਤਰ ਕੀਤਾ ਜਾਏ। ਤੁਸੀਂ ਕੁਝ ਪੁਆਇੰਟਸ ਪਹਿਲਾਂ ਦੱਸੇ ਸੀ, ਜਿਸ ਤਰ੍ਹਾਂ ਟਾਈਮਿੰਗਸ ਦਾ ਜ਼ਿਕਰ ਕੀਤਾ ਸੀ ਕਿ ਸਵੇਰੇ ਉੱਠਦੇ ਸਾਰ ਜਾਂ ਰਾਤ ਸੌਣ ਤੋਂ ਪਹਿਲਾਂ ਆਪਣੇ ਆਪ ਨੂੰ ਅਸੀਂ ਅਨਨੈਸੈਸਰੀ ਬੰਬਾਰਡ ਨਾ ਕਰੀਏ ਉਹਨਾਂ ਚੀਜ਼ਾਂ ਨਾਲ ਜਿਨ੍ਹਾਂ ਦੀ ਕਿ ਵਰਚੁਅਲੀ ਕੋਈ ਰੈਲੇਵੈਂਸ ਨਹੀਂ ਹੈਗੀ। ਜੀ। ਐਂਡ ਟੂ ਐਡ ਔਨ ਟੂ ਦੈਟ ਕਿ ਉਹ ਸਮਾਂ ਅਸੀਂ ਆਪਣੇ ਲਈ
ਆਪਣੀ ਸੈਲਫ ਅਵੇਅਰਨੈਸ ਦੇ ਲਈ ਵਰਤੀਏ ਤਾਂ ਕਿ ਅਸੀਂ ਆਪਣੇ ਜਿਹੜੇ ਪੂਰੇ ਦਿਨਚਰਿਆ ਦੇ ਵਿੱਚ ਆਪਣੀ ਰੂਟੀਨਸ ਨੂੰ ਆਪਣੀ ਜੀ ਇੰਗੇਜਮੈਂਟਸ ਜੋ ਵੀ ਹੈਗਾ ਆ ਉਸ ਨੂੰ ਅਸੀਂ ਆਪਣੀ ਫੁੱਲ 100% ਅਟੈਂਸ਼ਨ ਦੇ ਸਕੀਏ ਜੋ ਉਹ ਸਾਡੇ ਕੋਲੋਂ ਰਿਕੁਆਇਰ ਕਰਦੀ ਹੈ ਨਾ ਜੀ ਲਾਈਕ ਆਈ ਸੈਡ ਕਿ ਜਿੱਦਾਂ ਪਹਿਲਾਂ ਵੀ ਸ਼ੇਅਰ ਕੀਤਾ ਸੀਗਾ ਸੈਲਫ ਅਵੇਅਰਨੈਸ ਡਸਨਟ ਮੀਨ ਕਿ ਇਹ ਤੁਹਾਨੂੰ ਇੱਕ ਕਾਗਰਤਾ ਦੇ ਵਿੱਚ ਬੈਠ ਕੇ ਧਿਆਨ ਲਾਉਣ ਦੀ ਜ਼ਰੂਰਤ ਹੈ ਨੋ ਸਿੰਪਲੀ ਜਦੋਂ ਥਰੂ ਆਊਟ ਦ ਡੇ ਜੋ ਵੀ ਤੁਸੀਂ ਕਰਦੇ ਹੈਗੇ ਆ ਜਸਟ ਕੀਪ 1 or 2 ਚੈੱਕਸ ਇਨ ਮਾਈਂਡ ਪਹਿਲਾ ਚੈੱਕ ਕਿ how am I feeling and ਮੇਰੀ body ਕਿਸ ਤਰ੍ਹਾਂ ਇਸ ਤੇ react ਕਰ ਰਹੀ ਹੈ and plus ਮੇਰੀ ਸੋਚ ਇਸ ਵੇਲੇ ਕਿੱਥੇ ਜਾ ਰਹੀ ਹੈ is it going in the past future or is it right here and right now ਤੇ ਔਰ ਤੁਸੀਂ ਜਦੋਂ this way ਦੇ ਦੋ ਫਾਇਦੇ ਹੁੰਦੇ ਨੇ ਪਹਿਲਾ ਫਾਇਦਾ ਇਹ ਕਿ ਇੱਕ ਤੁਸੀਂ ਆਪਣੀ let's say you're going ਫਰਜ਼ ਕਰੋ ਤੁਸੀਂ ਜਾ ਰਹੇ ਹੋ ਟ੍ਰੈਫਿਕ ਦੇ ਵਿੱਚ but you are on the wrong side will you just keep going or would you stop and then you will re-steer? I think normally we will stop and re-steer and try to go in the right direction, है ना? So similarly, ਇਹ ਇੱਕ ਫਾਇਦਾ ਹੁੰਦਾ ਕਿ ਜਦੋਂ ਤੁਸੀਂ ਇਹ pause ਲੈਂਦੇ ਹੋ, you can check your negative thought or ਉਸ negative thought ਨੂੰ ਉਸ ਵੇਲੇ ਪਕੜ ਕੇ tension ਦੇ ਕੇ ਤੁਸੀਂ re-steer ਕਰ ਸਕਦੇ ਹੋ, ਉਸ ਨੂੰ positive ਦਿਸ਼ਾ ਦੇ ਸਕਦੇ ਹੋ. Right. So check and change your negative thoughts and also become more mindfulness. Okay. Mindfulness meaning कि अगर तुसी I mean notice अक्सर मैं notice करदी हां कि ਜਦੋਂ ਅਸੀਂ public space ਦੇ ਵਿੱਚ ਵੀ ਜਾਂਦੇ ਆ either usually ਅਸੀਂ ਆਪਣੇ phone ਤੇ busy ਹੁੰਦੇ ਆ ਨਾਲ ਕੋਈ ਬੈਠਾ ਵੀ ਹੁੰਦਾ ਸੀ ਉਹਨਾਂ ਨਾਲ ਗੱਲ ਕਰਦੇ ਆ ਪਰ ਉਹਨਾਂ ਦੇ ਵੱਲ ਅਸੀਂ ਦੇਖਦੇ ਨਹੀਂ ਕੋਈ eye contact ਨਹੀਂ ਬਣਾਉਂਦੇ we're just basically doing we're performing an act without being present without being present meaning without being connected to even ourselves and so dusra naal si kidda connect karange na so start becoming more mindful of jidda tusi interact karde ho how you're showing up with engaging with others ki tusi eye contact kar rahe ho are you even smiling most of the times we're just on mono autopilot ਜਿੱਥੇ smile ਏਦਾਂ ਲੱਗਦੀ ਕਿ ਪਤਾ ਨਹੀਂ ਕਿੱਥੇ ਚਲੀ ਗਈ ਨਾ so even a gentle a little smirk can even change your whole biochemistry and your demeanor in itself as well so focusing on mindfulness on that right. and again ਇਹੀ ਤੁਸੀਂ ਤਿੰਨ ਚੀਜ਼ਾਂ ਕਰੋਗੇ implement ਕਰੋਗੇ it will lead to the next and all that and keep your focus on your breathing usually koi bhi situation hundi hai we either starts breathing very shallow or si saap na ਇੱਥੇ ਅਟਕਾ ਕੇ ਰੱਖਦੇ ਹਾਂ but just focusing on that you can actually begin to breathe freely and invite so much more that is available for you. Wonderful, Ji. Excellent. Absolutely. Basically, these are very small tips, but once we start working on those, definitely, momentous results can be seen. ਅਸੀਂ ਇਹ ਦੇਖਦੇ ਹੈਗੇ ਆ ਪਰ ਗੱਲ ਉਹੀ ਆ ਗਈ ਜੀ ਸ਼ੁਰੂਆਤ ਕਰਨੀ ਪਏਗੀ ਇਹ ਜੰਗ ਆਪਣੇ ਨਾਲ ਲੜਨੀ ਪਏਗੀ ਸਾਡੇ ਕੋਲ ਸਮਾਂ ਹਰ ਇੱਕ ਚੀਜ਼ ਵਾਸਤੇ ਨਿਕਲ ਜਾਂਦਾ ਲੇਕਿਨ ਆਪਣੇ ਵਾਸਤੇ ਨਹੀਂ ਨਿਕਲਦਾ ਸੋ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕਨੈਕਟ ਵਿਦ ਯੋਰਸੈਲਫ ਦੈਟ ਇਜ਼ ਦ ਬਿਗਨਿੰਗ ਜੇਕਰ ਇਹ ਅਸੀਂ ਰਿਅਲਾਈਜ਼ ਕਰ ਲਈਏ ਤਾਂ ਹਰ ਚੀਜ਼ ਜਿਹੜੀ ਹੈ ਉਸ ਨੂੰ ਅਸੀਂ ਬਦਲ ਸਕਦੇ ਹਾਂ ਜੋ ਵੀ ਪਰਿਵਰਤਨ ਅਸੀਂ ਲੈਣਾ ਚਾਹੁੰਦੇ ਹਾਂ ਇਟ ਵਾਜ਼ ਅ ਪਲੇਜ਼ਰ ਟਾਕਿੰਗ ਟੂ ਯੂ ਡਿੰਪਲ ਜੀ ਐਨੀਥਿੰਗ ਇਨ ਕਨਕਲੂਜਨ ਯੂ ਵੁਡ ਲਾਈਕ ਟੂ ਐਡ one thing I would like to say ਜਿੱਦਾਂ ਤੁਸੀਂ ਕਿਹਾ ਸੀ ਹਰ ਇੱਕ ਚੀਜ਼ ਲਈ ਹਰ ਇੱਕ ਲਈ ਲਈ ਸਮਾਂ ਕੱਢ ਸਕਦੇ ਹਾਂ ਪਰ ਆਪਣੇ ਲਈ ਨਹੀਂ ਕੱਢਦੇ but this is what is needed ਅਸੀਂ ਇਕੱਲੇ ਆਏ ਹਾਂ ਇਕੱਲਿਆਂ ਨੇ ਜਾਣਾ ਹੈ ਔਰ ਇਹ ਜ਼ਿੰਦਗੀ ਕਿੱਦਾਂ ਅਸੀਂ ਜੀਣੀ ਹੈ ਉਹ ਅਸੀਂ ਅਗਰ ਕਦੀ ਕਦੀ ਸਾਨੂੰ ਲੱਗਦਾ ਕਿ ਅਸੀਂ ਆਪਣੀ ਜ਼ਿੰਦਗੀ ਦੇ ਕੰਟਰੋਲ ਨਹੀਂ ਹੈਗੇ ਔਰ ਅਸੀਂ ਬਲੇਮ ਕਰ ਸ਼ੁਰੂ ਕਰ ਕੰਪਲੇਨ ਕਰਦੇ ਹਾਂ so take those moments and bring try to be grateful for ਜਿੱਥੇ ਵੀ ਤੁਸੀਂ ਹੈਗੇ ਆ ਜਿੱਦਾਂ ਵੀ ਹੈਗੇ ਆ ਚਾਹੇ ਜੋ ਵੀ ਸਿਚੁਏਸ਼ਨ ਹੈਗੀ ਆ and trust that one way or the other you find and you will be guided you are guided throughout
And whatever your questions or your concerns that are, answers are available, and you already have those within you, provided you stop, pause, and give yourself the care that you need. Wonderful, wonderful ਜੀ। ਥੈਂਕ ਯੂ ਵੈਰੀ ਮਚ ਫॉर योर ਟਾਈਮ ਜੀ। ਇਟ ਵਾਜ਼ ਅ ਪਲੇਜ਼ਰ ਅਗੇਨ ਟਾਕਿੰਗ ਟੂ ਯੂ ਐਂਡ ਆਈ ਹੋਪ ਅੱਜ ਜਿਹੜੀ ਅਸੀਂ ਗੱਲਬਾਤ ਕੀਤੀ ਇਸ ਤੋਂ ਸਾਡੇ ਬਹੁਤ ਸਾਰੇ ਸਰੋਤੇ ਜਿਹੜੇ ਨੇ ਉਸ ਦਾ ਬੈਨੀਫਿਟ ਲੈਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਸਮਾਂ ਕੱਢ ਕੇ ਗੱਲਬਾਤ ਕਰਨ ਲਈ। ਥੈਂਕ ਯੂ ਅਗਰ ਜੀ। ਥੈਂਕ ਯੂ ਜੀ। ਸੋ ਇਹ ਸਨ ਡਿੰਪਲ ਰਿਆਤ ਜਿਹੜੇ ਕਿ ਸਾਡੇ ਅੱਜ ਮਹਿਮਾਨ ਸਨ, ਅਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਨਾ ਹੋਏ ਤਾਂ ਇਹਨਾਂ ਦੀ ਵੈਬਸਾਈਟ ਹੈ insyncwellnesstherapy.com। ਤੁਸੀਂ ਇੱਥੇ ਜਾ ਕੇ ਇਨਫੋਰਮੇਸ਼ਨ ਲੈ ਸਕਦੇ ਹੋ, ਇਹਨਾਂ ਨਾਲ ਸੰਪਰਕ ਬਣਾ ਸਕਦੇ ਹੋ। ਇਹ ਸੈਸ਼ਨਸ ਵੀ ਕਰਦੇ ਹੈਗੇ ਨੇ ਅਤੇ ਜਿਸ ਬਾਰੇ ਤੁਸੀਂ ਸਾਰੀ ਇਨਫੋਰਮੇਸ਼ਨ ਇਹਨਾਂ ਦੀ ਵੈਬਸਾਈਟ ਤੋਂ ਲੈ ਸਕਦੇ ਹੋ। ਇਨਸਾਨ ਕੁਛ ਵੀ ਮੁਕੰਮਲ ਕਰਨਾ ਚਾਹੇ ਉਹ ਅਚੀਵ ਕਰ ਸਕਦਾ ਹੈ, ਪਰ ਉਹਦੇ ਵਾਸਤੇ ਆਫ ਕੋਰਸ ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਗੱਲ ਕੀਤੀ ਕਿ ਆਪਣੇ ਆਪ ਨਾਲ ਕਨੈਕਟ ਕਰਨਾ ਪਏਗਾ, ਸ਼ੁਰੂਆਤ ਆਪ ਤੋਂ ਕਰਨੀ ਪਏਗੀ। ਸੋ ਆਓ ਅੱਜ ਜਿੱਥੇ ਅਸੀਂ ਸਮਾਜ ਨੂੰ ਬਦਲਣ ਦੀ ਗੱਲਾਂ ਸੋਚਦੇ ਹਾਂ, ਕਰਦੇ ਹਾਂ ਅਤੇ ਬਹੁਤ ਸਾਰਾ ਸਮਾਂ ਉੱਥੇ ਵੀ ਲਾਉਂਦੇ ਹਾਂ, ਆਪਣੇ 'ਤੇ ਥੋੜ੍ਹਾ ਜਿਹਾ ਸਮਾਂ ਕੱਢ ਕੇ ਲਾ ਲਈਏ ਅਤੇ ਆਟੋਮੈਟਿਕਲੀ ਹਰ ਇੱਕ ਚੀਜ਼ ਜੋ ਹੈ ਬਦਲ ਜਾਏਗੀ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਸਮਾਂ ਕੱਢ ਕੇ ਤੁਸੀਂ ਪ੍ਰੋਗਰਾਮ ਵਿੱਚ ਸ਼ਾਮਲ ਹੁੰਦੇ ਹੋ। ਮੇਰੇ ਨਾਲ ਸੰਪਰਕ ਕਰਨਾ ਹੈ ਆਫ ਏਅਰ, ਤੁਸੀਂ ਮੈਨੂੰ ਫੋਨ ਕਰ ਸਕਦੇ ਹੋ WhatsApp ਰਾਹੀਂ 6046037555 ਜਾਂ ਫਿਰ ਈਮੇਲ ਜ਼ਰੀਏ harpreetsingh@gmail.com। ਉਸ ਦੇ ਨਾਲ ਤੁਹਾਡੇ ਸਭ ਦੇ ਇਸ ਲਈ ਧੰਨਵਾਦੀ ਹਾਂ ਕਿਉਂਕਿ ਦੁਨੀਆ ਭਰ ਤੋਂ ਤੁਸੀਂ ਜਿਹੜਾ ਪ੍ਰੋਗਰਾਮਸ ਜੁੜ ਰਹੇ ਹੋ, ਤੁਹਾਡੀ ਫੀਡਬੈਕ ਆਉਂਦੀ ਹੈ, ਉਸ ਦੇ ਆਧਾਰ ਦੇ ਉੱਤੇ ਪ੍ਰੋਗਰਾਮਸ ਮੈਂ ਡਿਵੈਲਪ ਕਰਨਾ। ਅਤੇ ਮੰਡੇ ਟੂ ਫਰਾਈਡੇ ਸ਼ਾਮ ਦੇ 6 ਵਜੇ ਪੈਸੀਫਿਕ ਸਟੈਂਡਰਡ ਟਾਈਮ ਦੇ ਮੁਤਾਬਿਕ ਮੈਂ ਤੁਹਾਡੇ ਨਾਲ ਵੱਖਰੇ ਵੱਖਰੇ ਮੁੱਦਿਆਂ 'ਤੇ ਗੱਲ ਕਰਨਾ, ਭਾਵੇਂ ਹੋਏ ਉਹ ਪੋਲੀਟਿਕਸ, ਇਕਨੋਮਿਕਸ, ਸਪੋਰਟਸ, ਲਾਈਫ ਸਟਾਈਲ, ਹੈਲਥ ਜਾਂ ਸਪਿਰਿਚੁਅਲ ਇਸ਼ੂਜ਼। ਸੋ ਜਿਸ ਵਿਸ਼ੇ 'ਤੇ ਵੀ ਤੁਸੀਂ ਸਮਝਦੇ ਹੋ ਗੱਲਬਾਤ ਕਰਨੀ, ਤੁਸੀਂ ਹੋਰ ਚਾਹੁੰਦੇ ਹੋ ਸੁਣਨਾ, ਤਾਂ ਜ਼ਰੂਰ ਸੰਪਰਕ ਕਰਨਾ। ਇੱਥੇ ਹੀ ਕਰਨਾ ਪ੍ਰੋਗਰਾਮ ਦੀ ਸਮਾਪਤੀ, ਫਿਰ ਮੁਲਾਕਾਤ ਕਰਾਂਗੇ। ਹੈਵ ਅ ਸੇਫ ਈਵਨਿੰਗ, ਸਟੇ ਹੈਲਦੀ ਐਂਡ ਇੰਜੋਏ ਯੋਰਸੈਲਫ।